अस्सलाम वालेकुम। उम्मीद करता हूँ सब मेरे दोस्त, सब मेरे भाई खैरियत से होंगे। वेलकम बैक टू माय यूट्यूब चैनल एंड वेलकम बैक टू माय न्यू व्लॉग। सबसे पहले आउट ऑफ कंट्री वालों को ईद उल अज़हा मुबारक हो, बकरा ईद की बहुत बहुत मुबारकबाद। अल्लाह ताला आप सबको खुश रखे। और कल हमारे इधर ईद है पाकिस्तान में, आज 16 तारीख़ है और कल 17 तारीख को ईद है। और आज हमने जो काम करना है ना, आज हमने जानवरों को नहलाना है, जो कल कुर्बान होने हैं उन जानवरों को नहलाना है। खैर यासर को मैंने कॉल की थी, वो अभी गया है खेत में अपने क्यारा क्या नाम है चरी को पानी लगाने के लिए। सो अभी आता है तो फिर जानवरों को नहलाते हैं। एक तो ये है ना, ये अल्लाह के फजलो करम के साथ कल कुर्बानी देंगे इसकी। हाँ भाई हीरो, इसका नाम हीरो रखा हुआ था। उठा उठा ज़रा, फुल लुक दस ज़रा अपनी सारे फ्रेंडा। बहुत ज़्यादा थी यार, तो सोचा कि जानवरों को नहला लें। ये भी मैं मुर्गे को नहला रहा हूँ, साथ में मुर्गी है। तो गर्मी की वजह से इनके मुंह खुले हुए थे, तो अभी मैं नहला रहा हूँ। आप ही नहाए, क्योंकि गर्मी बहुत ज़्यादा, आप ही नहाए। तो इनको नहला के बाद में फिर जो बछड़ा है कुर्बानी के लिए उसे नहलाएंगे, और जो बकरा है उसे भी ना लाएंगे। बड़े बनाओ नहीं, साढ़ा छोटा ही सही है भाई। खैर अभी यार हसन लोग आए हैं, तो अचानक ये आ गए हैं हसन और उमर। तो अभी बोल रहे हैं जफरवाल जाना है, और अभी हम जफरवाल जा रहे हैं। एमरजेंसी उठा के लेके आ गए हैं, ना कोई पानी पिया ना को और बैठे, बस एमरजेंसी उठाया और कहते हैं कि यार जफरवाल जाना है। तो मैंने भी ना नहीं की, मैंने कहा चलो चलते हैं। तो खैर जाके जफरवाल मिलते हैं आपको, क्या करना क्या नहीं। जफरवाल हम पहुंच गए हैं, और जिधर आना है उधर भी आ गए हैं। खैर गुजर से मुलाकात होती है। गुजर जी उम्र साहब हमसे पहले आके खड़ा हो गया। और दोस्त भाई क्या हाल है? ठीक हो? और सब खैरियत है? जानवर ही सुनाओ सेट ने, कबूतर ही सुनाओ किंज ना कर यार। यार ये बड़ा माड़ा होया यार, कबूतर तेरे कट के लै गया। ते कुत्ते भी रखे दे नहीं? कुत्ता केड़ा रखे आ दा पूछो ना नु, केड़ा कुत्ता रखे दे? कुत्ता है एक रखा दा तेरे अंदर पे वाइट कलर का। अच्छा अच्छा, और सब लाइफ कैसी जा रही है? लाइफ यार बस कड़क बेच लिया ना वेच ही है। सुनया यूट्यूब दा शौक है तुहानू भी व्लॉगिंग करने दा? केहो जहा शौक है? चल यार कोई नहीं, शौक पता पैदा होना चाहिए कोई ना कोई। चलो कुत्तियां दा या कबूतरां दा कुकड़ां दा केस जहा दा ते है ना। और देखो कैसी कैसी शक्ल बैठी दी है, ते मंगना आया दा डड़ा बाहर रखे दा है अमरी अड़ा बाहर रखे दा, मुंह ते लभदा ही नहीं। कैसी शक्ल ही है, मुंह ते लभदा ही नहीं पिया। ए दुबई में लड़का है यार, चलो यार ट्रैफिक जाम हो गई है जफरवाल दी। कोई नहीं भाई, माड़ा शहर है पुत्र, मुझको शाम आती है, मैं शर्म शेम शेम आती है शेम। जफरवाल का यार अभी ट्रैफिक बहुत जाम हो चुका है उमर भाई। ये रह गई जाम, देख उमर तो शराब लग गया। चलो हाँ यार, ये अभी इतनी जल्दी नहीं भाई खुलने वाली ट्रैफिक। कट लो ना यार, गाल ना कटी, गाल नहीं कटनी
ਪੰਜਾਬੀ ਯਾਰ ਕੱਢ ਲਓ ਤੁਹਾਡੇ ਅੱਗੇ ਰੱਬ ਦਾ ਵਾਸ ਆ ਤੁਸੀਂ ਕੋਈ ਗੱਲਬਾਤ ਸੁਣਾ ਖੜੋ ਉਹਨਾਂ ਨੂੰ ਕੱਢ ਲੈਣਾ ਟ੍ਰੈਫਿਕ ਵਾਲਾ ਜਵਾਨ ਉਸਨੇ ਟ੍ਰੈਫਿਕ ਬਹਾਲ ਕਰ ਦੀ ਹੈ ਪੈਂਟ ਸ਼ਰਟ ਲੈਣੇ ਲੱਗੇ ਆ ਔਰ ਹਸਨ ਭਾਈ ਆ ਸਾਥ ਸ਼ਾਪਿੰਗ ਵਗੈਰਾ ਕਰ ਲਈ ਹੈ ਪੈਂਟ ਸ਼ਰਟ ਲਈ ਆ ਔਰ ਇਹ ਲੈ ਹੈ ਸ਼ੂਜ਼ ਆ ਮੈਂ ਆਪਕੋ ਦਿਖਾਤਾ ਹੂੰ ਯੇ ਸ਼ੂਜ਼ ਹੈ ਆਪਨੇ ਕਮੈਂਟ ਕਰਕੇ ਬਤਾਨਾ ਕੈਸੇ ਹੈ ਨੈਕੀ ਕੇ ਸ਼ੂਜ਼ ਨੈਕੀ ਬ੍ਰਾਂਡ ਹਾਂ ਔਰ ਉਮਰ ਨੇ ਫੁੱਲ ਲਈ ਕਬਰਸਤਾਨ ਮੈਂ ਫੁੱਲ ਹੋ ਗਿਆ ਭਈਆ ਡੇਢ ਕਿਲੋ ਹੈ 1300 ਦੇ ਆਇਆ ਫਿਰ ਆਪਕੋ ਦਿਖਾ ਦੂੰਗੀ ਇਹ ਸ਼ੂਜ਼ ਲਈ ਹੈ ਨੈਕੀ ਬ੍ਰਾਂਡ ਆਪਨੇ ਕਮੈਂਟ ਕਰਕੇ ਬਤਾਨਾ ਕਿ ਕੈਸੇ ਹੈ ਤੋ ਇਨਸ਼ਾਅੱਲਾ ਸੁਬਹ ਆਪਸੇ ਮਿਲੇਂਗੇ ਔਰ ਦਿਖਾਏਂਗੇ ਆਪਕੋ ਫੁੱਲ ਅਭੀ ਉਮਰ ਕੋ ਭੇਜਾ ਭਾਈ ਜਾਨ ਬਿਰਿਆਨੀ ਲਾਣੇ ਕੇ ਲੀਏ ਵੋ ਸਾਹਮਣੇ ਆਰਡਰ ਦੇਣੇ ਗਿਆ ਹੂ ਹੈ ਔਰ ਹਸਨ ਕੀ ਤਬੀਅਤ ਖਰਾਬ ਹੈ ਜਿਸ ਵਜ੍ਹਾ ਸੇ ਉਸਨੇ ਨਹੀਂ ਖਾਣੀ ਉਸਨੇ ਬਸ ਜਸਟ ਪਾਣੀ ਮੰਗਵਾਇਆ ਮਿਨਰਲ ਵਾਟਰ ਵੋ ਬਸ ਵੋ ਹੀ ਪੀਏਗਾ ਕਿਉਂ ਹਸਨ ਬਿਲਕੁਲ ਉਹ ਗਿਆ ਜੀ ਉਮਰ ਉਹ ਗਿਆ ਜੀ ਦੇ ਉਮਰ ਫੜਿਆ ਹੀ ਨਹੀਂ ਜਾਂਦਾ ਪਿਆ ਉਮਰ ਗਿਆ ਪਾਣੀ ਲੈਣੇ ਕੇ ਲੀ ਭਾਈ ਜਾਣ ਕੇ ਲੀ ਹਸਨ ਕੇ ਲੀ ਪਾਣੀ ਲੈ ਕੇ ਆ ਰਿਹਾ ਔਰ ਬਿਰਿਆਨੀ ਕਾ ਆਰਡਰ ਦੇ ਰਹੀ ਹੈ ਬਿਰਿਆਨੀ ਇੱਧਰ ਗਾੜੀ ਮੈਂ ਲੈ ਕੇ ਆਏਗਾ ਭਾਈ ਯਹਾਂ ਪੇ ਟਿੱਕੋ ਬੋਟੀ ਲੱਗ ਰਹੀ ਹੈ ਭਾਈ ਜ਼ਫਰਵਾਲ ਕੀ ਟਿੱਕੋ ਬੋਟੀ ਆਰਡਰ ਲੈ ਕੇ ਲੱਗ ਜਾਂਗੇ 10 ਮਿੰਟ ਉਹਨਾਂ ਨੂੰ ਇੰਨਾ ਟਾਈਮ ਨਹੀਂ ਲੱਗਦਾ ਵੈਸੇ ਚਲੋ ਆਉਂਦਾ ਤਾਂ ਫਿਰ ਦੱਸਣੇ ਆ ਤੁਹਾਨੂੰ ਉਹੀ ਆ ਗਿਆ ਭਾਈ ਆਉਂਦਾ ਵਾ ਹਾਂ ਕਾਕੇ ਉਹ ਹੈ ਰਾਇਤਾ ਵਗੈਰਾ ਉਹ ਲਿਆ ਫੜੀ ਬੋਤਲ ਬੋਤਲ ਵੀ ਲੈ ਆਇਆ ਕੋਕ ਦੀਆਂ ਹੈ ਛੋਟੀ ਉਮਰੀ ਨੇ ਲਵਾਈ ਹੋਣੀ ਹੈ ਨਾ ਹਾਂਜੀ ਉਹ ਭਾਈ ਆ ਸਟਿੰਗ ਹੈ ਸਟਿੰਗ ਵੀ ਆ ਲੈ ਆਇਆ ਦੋ ਲੈ ਅੱਛੀ ਕਿਆ ਦਾ ਲੈ ਗਏ ਅੱਛੀ ਕਿਆ ਦਾ ਲੈ ਗਰੀਆਂ ਸਨ ਇਧਰ ਨੂੰ ਆ ਇਧਰ ਨੂੰ ਕੀ ਹਾਲ ਹੈ ਭਾਈ ਠੀਕ ਹੋ ਹੋਰ ਸਭ ਖੈਰ ਹੀ ਆ ਕਿੱਥੇ ਚੱਲਾ ਮੈਂ ਬਿੰਨ ਹੋਈ ਆ ਉਹਨਾਂ ਨੂੰ ਜਾਣ ਵਾਲੀ ਅੱਛਾ ਅੱਛਾ ਹੋਰ ਸਭ ਖੈਰ ਹੈ ਆਹੋ ਅਲਹਮਦੁਲਿਲਾ ਤੁਸੀਂ ਦੱਸੋ ਵੈਰੀ ਗੁੱਡ ਹੋ ਜਵਾਨਾ ਤੇਰੀਆਂ ਨਿਊ ਰੀਸਾਂ ਨਹੀਂ ਦਿਖਦਾ ਬਾਈ ਜਾਨ ਸਮਾਨ ਹਮਾਰਾ ਪੂਰਾ ਹੋ ਗਿਆ ਖਾਣੇ ਕਾ ਅਭੀ ਉਮਰ ਆਤਾ ਤੋ ਫਿਰ ਖਾਤੇ ਬਿਰਿਆਨੀ ਦੀ ਮਾਂ ਭੈਣ ਇੱਕ ਕਰਕੇ ਤੇ ਹੁਣ ਬੋਤਲ ਪੀ ਰੰਗਿਆ ਸਟਿੰਗ ਵੀ ਮੋਕੀ ਮੇਰੀ ਮੋਕੀ ਆ ਮੈਂ ਤਬਾਹੀ ਫੇਰ ਦਿੱਤੀ ਹੁਣ ਸਾਡੀ ਬਾਰੀ ਹੈ ਤਬਾਈ ਫੇਰਨ ਦੀ ਰਹਿ ਗਈ ਹੈ ਥੋੜ੍ਹੀ ਜਿਹੀ ਨਹੀਂ ਬੋਤਲ ਦੀ ਤਬਾਈ ਫੇਰ ਰਹੀ ਆ ਅਸਲ ਉਹਨੂੰ ਕਹਿਣਾ ਸੀ ਆ ਜਾਂਦਾ ਲੈ ਜਾਂਦਾ ਮਾਰੀ ਮਾਰੀ ਚੱਲ ਆਪੇ ਆ ਕੇ ਲੈ ਜਾਂਦਾ ਅਸੀਂ ਹੁਣ ਬੋਤਲ ਫਿਨਿਸ਼ ਕਰਕੇ ਫਿਰ ਮਿਲਣੇ ਆ ਤੁਹਾਨੂੰ ਬਹੁਤ ਜ਼ਿਆਦਾ ਰਸ਼ ਹੈ ਬਹੁਤ ਜ਼ਿਆਦਾ ਰਸ਼ ਹੈ ਬਾਈ ਜ਼ਫਰਵਾਲ ਮੈਂ ਅੱਜ ਤੋਂ ਐਸੇ ਜੈਸੇ ਈਦ ਆ ਜੀ ਹੈ ਅਬ ਹਮ ਜਾ ਰਹੇ ਹੈ ਟੋਟਲ ਪੰਪ ਪੇ ਗਾੜੀ ਕੋ ਵਾਸ਼ ਕਰਵਾਉਣਾ ਕੀ ਕਰਵਾਉਣਾ ਧੋਣਾ ਧੋਣ ਨਹੀਂ ਵਾਸ਼ ਕਰਾਉਣ ਜਾ ਰਹੇ ਚਲੋ ਅਸੀਂ ਸ਼ਹਿਰੀ ਬੱਚੇ ਹਾਂ ਜੀ ਠੀਕ ਹੈ ਪਿੰਡ ਹੈ ਇਹਦੇ ਪਿੰਡ ਆ ਅਸੀਂ ਭਾਈ ਗੱਡੀ ਧੋਣ ਜਾ ਰਹੇ ਹਾਂ ਸ਼ਹਿਰ ਨਿਕਲਦੀ ਕਿੰਨਾ ਕੁ ਟਾਈਮ ਜਾਣ ਤੋਂ ਗੱਡੀ ਹੋ ਜਾਂਦੀ ਹੈ ਭਾਈ ਕਹਿੰਦੇ ਨਾ ਵਾਸ਼ ਹੋ ਜਾਂਦੀ ਹੈ ਗੱਡੀ ਨਾਲ ਸਾਨੂੰ ਵੀ ਵਾਸ਼ ਕਰਨੀ ਨਹੀਂ ਓਏ ਇਸ ਦਿਨ ਨਮਾਜ਼ ਤੋਂ ਪਹਿਲਾਂ ਵਾਸ਼ ਹੋਣਾਂਗੇ ਬਾਅਦ ਚ ਪਹਿਲੇ ਵੀ ਹੋਣਾਂਗੇ ਅਭੀ ਗਾੜੀ ਵਾਸ਼ ਕਰਵਾਉਣ ਕੇ ਲਈ ਆਏ ਹਾਂ ਮੁਜ਼ਫਰਵਾਲ ਉਮਰ ਨਿਕਲਾ ਬਾਹਰ ਕਿ ਇੱਥੇ ਰਹਿਣਾ ਨਿਕਲਣੇ ਲੱਗੇ ਹਾਂ ਭਾਈ ਸਮਾਨ ਬਈ ਸਮਾਨ ਅੰਦਰ ਹੀ ਦੇ ਕੋਈ ਨਹੀਂ ਗੱਲ ਗੱਡੀ ਕਹਿੰਦੇ ਨੇ ਸਿੱਧੀ ਕਰਕੇ ਲਾਓ ਚਲੋ ਕੋਈ ਨੀ ਅੱਲਾ ਨਸ਼ੀ ਕੁਮਾਰ ਮੋਬਾਇਲ ਤੋਂ ਫੜ ਲੈ
ਜ਼ਰੂਰੀ ਕੱਢ ਲਾ ਸਮਾਨ ਲੈ ਹਾਂ ਫੋਨ ਮੋਬਾਈਲ ਲੈ ਹਾਂ ਗਾੜੀ ਵਾਸ਼ ਕਰੋ ਆ ਕੇ ਮਿਲਤੇ ਹੈ ਭਾਈ ਜਾਨ ਆਪਕੋ ਜ਼ਫਰਵਾਲ ਸੇ ਯਾਰ ਹਮ ਲੋਕ ਆ ਗਏ ਥੇ ਔਰ ਬਛੜੇ ਕੋ ਯਾਸਰ ਲੋਕੋ ਨੇ ਨਹਿਲਾ ਦਿਆ ਥਾ ਮੇਰਾ ਤੋ ਟਾਈਮ ਹੀ ਨਹੀਂ ਲਗਾ ਇਸ ਲਈ ਮੈਂ ਆਪਕੋ ਨਹੀਂ ਦਿਖਾ ਸਕਾ ਤੋ ਖੈਰ ਅੱਜ ਕਾ ਵਲੋਗ ਯਹੀਂ ਪੇ ਖਤਮ ਕਰਤੇ ਹੈ ਅਗਰ ਆਪਕੋ ਮੇਰਾ ਵਲੋਗ ਅੱਛਾ ਲਗਾ ਪਲੀਜ਼ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਬਤਾਈਏਗਾ 8 9 10 ਔਰ ਯਹੀਂ ਪੇ ਕਰਤੇ ਹੈ ਵਲੋਗ ਐਂਡ